ਬਾਬਾ ਜੀ, ਜਦੋਂ ਔਰਤ ਇਕੱਲੀ ਰਹਿ ਜਾਂਦੀ ਹੈ, ਘਰ ਦਾ ਮੈਂਬਰ ਕੋਈ ਨਹੀਂ ਹੁੰਦਾ, ਉਹਨੂੰ ਬਹੁਤ ਤਕਲੀਫਾਂ ਸਹਿਣੀਆਂ ਪੈਂਦੀਆਂ ਦੁਨੀਆ ਵਿੱਚ। ਉਂਝ ਵੀ ਉਹ ਇਕੱਲੀ ਕਈ ਏਦਾਂ ਦੇ ਕੰਮ ਹੈ ਜਿਹੜੇ ਨਹੀਂ ਕਰ ਸਕਦੀ, ਹੈਲਪ ਲੈਣੀ ਪੈਂਦੀ ਆ। ਬਾਬਾ ਜੀ, ਮਨ 'ਚ ਇਹ ਹੁੰਦਾ ਹੁਣ ਅਸੀਂ ਇਹਨਾਂ ਦੀ ਕਿੱਦਾਂ ਹੈਲਪ ਕਰੀਏ? ਦੁਨੀਆ ਦੇ ਵਿੱਚ ਹੈਲਪ ਲੈਣ ਲਈ ਬਹੁਤ ਔਖਾ ਆ। ਹੁਣ ਮੇਰਾ ਮਨ ਇਹ ਕਹਿੰਦਾ ਜੇ ਹੁਣ ਤੁਸੀਂ ਮੈਨੂੰ ਮੌਕਾ ਦਿੱਤਾ ਕਿ ਜੇ ਮੈਨੂੰ ਫਿਰ ਜ਼ਰੂਰਤ ਪੈਂਦੀ ਆ ਹੈਲਪ ਦੀ, ਤਾਂ ਹਜ਼ੂਰ ਮੇਰੀ ਹੈਲਪ ਕਰ ਦਿਆ ਕਰਨ। ਫਿਜ਼ੀਕਲ ਤੌਰ ਤੇ ਮੈਂ ਤੰਗ ਨਹੀਂ ਕਰੂੰਗੀ, ਬਾਰ-ਬਾਰ ਨਹੀਂ ਕਹੂੰਗੀ। ਜਦੋਂ ਜ਼ਰੂਰਤ ਪਊ ਮੇਰੀ ਤੁਸੀਂ ਹੈਲਪ ਕਰ ਦਿਓ। ਹਜ਼ੂਰ ਜੀ ਮੇਰੀ ਹੈਲਪ ਕਰ ਦਿਆ ਕਰਨ। ਬੀਬਾ ਜੀ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਜੀਏ ਅਰਦਾਸ। ਆਪਾਂ ਇੱਥੇ ਜਨਮ ਲਿੱਤਾ ਹੈ, ਕਰਮਾਂ ਕਰਕੇ ਲਿੱਤਾ ਹੈਗਾ। ਇਹ ਨਹੀਂ ਕਿ ਮਾਲਿਕ ਸਾਡੀ ਅਵਸਥਾ ਨੂੰ ਜਾਣਦਾ ਨਹੀਂ, ਮਗਰ ਉਹਨੇ ਸ੍ਰਿਸ਼ਟੀ ਦਾ ਇੱਕ ਕਾਨੂੰਨ ਬਣਾਇਆ ਹੈਗਾ, ਜੈਸੀ ਕਰਨੀ ਵੈਸੀ ਭਰਨੀ। ਆਪਾਂ ਜੇ ਹਿੰਮਤ ਰੱਖਾਂਗੇ, ਵਿਸ਼ਵਾਸ ਰੱਖਾਂਗੇ, ਫਿਰ ਉਹਦੀ ਜ਼ਿੰਮੇਵਾਰੀ ਹੈ। ਮਗਰ ਇਨਸਾਨ ਵਿਸ਼ਵਾਸ ਨਹੀਂ ਕਰਦਾ। ਨਹੀਂ ਹੁੰਦਾ ਬਾਬਾ ਜੀ, ਵਿਸ਼ਵਾਸ ਡੋਲ ਜਾਂਦਾ ਹੈ। ਸੋ ਇਸੇ ਕਰਕੇ ਮੈਂ ਬੇਨਤੀ ਕਰਦਾ ਨਾ, ਜੇ ਆਪਾਂ ਦਾਇਰਾ ਖੋਲ ਕੇ ਉਹਦੇ ਉੱਤੇ ਛੱਡਾਂਗੇ, ਉਹਨੇ ਆਪਣੇ ਆਪ ਸੰਭਾਲ ਕਰਨੀ ਹੈ। ਹਰੇਕ ਵਕਤ ਆਪਾਂ ਦਾਇਰਾ ਛੋਟਾ ਕਰ ਲੈਂਦੇ ਹਾਂ, ਇਸ ਕਰਕੇ ਉਹਦਾ ਬੋਝ ਫਿਰ ਸਾਨੂੰ ਚੁੱਕਣਾ ਪੈਂਦਾ। ਸੋ ਵਿਸ਼ਵਾਸ ਰੱਖੋ ਮਾਲਿਕ ਵਿੱਚ ਔਰ ਉਹਦੇ ਭਾਣੇ 'ਚ ਰਹੋ। बाबा जी, मेरा क्वेश्चन इज कि इज इट पॉसिबल कि मैं आपके दर्शन कर सकूं अंदर से, दो अभी नामदान नहीं मिला है? बेटा यही तो मकसद है। नामदान तो इसको कोई कार्रवाई मत बनाए। जहाँ सच्चा प्यार है बेटा, चाहे नामदान लिया है नहीं लिया, देखा है नहीं देखा है, तो वो तो दर्शन होंगे, मगर प्यार होना चाहिए। बेटा बड़े महाराज जी के वक्त यहाँ एक अमेरिकन होते थे, डॉक्टर जॉनसन। उन्होंने एक बार बड़े महाराज जी से पूछा कि सबसे अहम क्या चीज़ है। उन्होंने कहा प्यार। तो उन्होंने कहा कि कैसे मिलेगा? वो कहते मैं देता हूँ। तो उन्होंने कहा मेरे को भी दे दो। तो फिर बड़े महाराज जी ने उत्तर दिया कि जैसे आप काम करते हो, उसके एवज में आपको पैसा मिलता है, तो जब आप मेरा काम करोगे, यानी कि भजन सिमरन करोगे, उसके एवज में आपको प्यार मिलेगा। सो बाबा जी, बस मेरे को बैठना चाहिए आंखें बंद करके चुपचाप? जरूर। ਬਾਬਾ ਜੀ, ਜਦੋਂ ਮੈਂ ਕਦੀ-ਕਦੀ ਇਕੱਲਾ ਹੁੰਦਾ ਸਵੇਰ ਦੇ ਟਾਈਮ, ਤੇ ਮੈਨੂੰ ਇੱਕ ਬੀਪ ਸਾਊਂਡ ਜੀ ਸੁਣਾਈ ਦਿੰਦੀ ਆ। ਮੈਨੂੰ ਨਾਮਦਾਨ ਦੀ ਬਖਸ਼ਿਸ਼ ਨਹੀਂ ਹੋਈ। ਮੈਂ ਉਸ ਟਾਈਮ ਕਨਫਿਊਜ਼ ਹੋ ਜਾਣਾ ਕਿ ਇਹ ਕੀ ਹੈ ਤੇ ਮੈਨੂੰ ਕੀ ਕਰਨਾ ਚਾਹੀਦਾ ਹੈ। बेटा ਭਾਵੇਂ ਆਪਾਂ ਨਾਮਦਾਨ ਲਿੱਤਾ ਹੈ ਜਾਂ ਨਹੀਂ ਲਿੱਤਾ, ਸ਼ਬਦ ਤਾਂ ਸਾਡੇ ਸਾਰਿਆਂ ਦੇ ਅੰਦਰ ਹੈ। ਸੋ ਸ਼ਬਦ ਤੋਂ ਬਗੈਰ ਤਾਂ ਕੋਈ ਜ਼ਿੰਦਾ ਵੀ ਨਹੀਂ ਰਹਿ ਸਕਦਾ। ਸ਼ਬਦ ਉਹ ਕ੍ਰੀਏਟਿਵ ਪਾਵਰ ਹੈ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ, ਜਿਹਦੇ ਜ਼ਰੀਏ ਸਾਡੀ ਹਸਤੀ ਬਣੀ ਹੈ। ਨਾਮਦਾਨ ਦੇ ਵਕਤ ਤਾਂ ਸਿਰਫ ਸਾਨੂੰ ਦੱਸਿਆ ਜਾਂਦਾ ਹੈ ਕਿ ਭਜਨ ਸਿਮਰਨ ਕਿਉਂ ਕਰਨਾ ਹੈ ਔਰ ਕਿਵੇਂ ਆਪਾਂ ਖਿਆਲ ਨੂੰ ਇਕਾਗਰ ਕਰਨਾ ਹੈ। ਮਗਰ ਇਹ ਸੋਚਣਾ ਕਿ ਜੀ ਉਸ ਵਕਤ ਕਿਸੇ ਨੇ ਕੋਈ ਜਾਦੂ ਟੋਣਾ ਕਰਕੇ ਸਾਡੇ ਅੰਦਰ ਕੁਝ ਚੀਜ਼ ਪਾਤੀ, ਸ਼ਬਦ ਤਾਂ ਪਹਿਲਾਂ ਹੀ ਸਾਡੇ ਅੰਦਰ ਹੈ। ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਏ ਗੁਰ ਕੇ ਹੇਤ ਅਪਾਰ। ਸੋ ਉਹ ਤਾਂ ਸਾਡੇ ਅੰਦਰ ਹੈ ਬੇਟਾ। ਤੇ ਬਾਬਾ ਜੀ, ਉਸ ਟਾਈਮ ਫਿਰ ਮੈਨੂੰ ਕੀ ਕਰਨਾ ਚਾਹੀਦਾ? ਸ਼ਾਂਤੀ ਨਾਲ ਬਹਿ ਜਾਣਾ ਚਾਹੀਦਾ? ਹਾਂ, ਅੱਖਾਂ ਮੀਚ ਕੇ ਬਹਿ ਕੇ ਸੁਣੋ ਬੇਟਾ। ਠੀਕ ਹੈ। राज स्वामी बाबा जी, मेरा सवाल ये है कि जो ये शब्द है राज स्वामी, इसका असली मतलब ਕੀ ਹੈ? ਬੇਟਾ ਰਾਧਾ ਦਾ ਮਤਲਬ ਹੈ ਆਤਮਾ। ਹੁਣ ਜਿਵੇਂ ਆਪਾਂ ਹਰੇਕ ਅਲੱਗ-ਅਲੱਗ ਲੈਂਗੁਏਜ ਵਿੱਚ ਅਲੱਗ-ਅਲੱਗ ਸੋਲ ਕਹਿਤਾ, ਆਤਮਾ ਕਹਿਤਾ, ਰਾਧਾ ਕਹਿਤਾ, ਉਹਦਾ ਸਵਾਮੀ, ਆਤਮਾ ਦਾ ਸਵਾਮੀ। ਸੋ ਇਸ ਕਰਕੇ ਬੇਟਾ ਮਾਲਿਕ ਨੂੰ ਯਾਦ ਕਰਨ ਦਾ ਇੱਕ ਹੋਰ ਜ਼ਰੀਆ ਬਸ। बाबा जी, मेरी विनती है कि माता तो चली गई है, पिता है, और उनके बाद में आप ही मेरे पिता है।
तो आप मेरी ही रखवाली करना बाबा जी, और मेरे बेटा मालिक तो सभी की रखवाली करता है। ये जो बाहर के रिश्ते हैं ये तो आते जाते रहेंगे, मालिक तो कभी बिछोड़ा नहीं देगा। हमारा ध्यान भटक जाता है, अगर हम थोड़ा सा भी वक्त निकाल के मालिक के लिए निकालें, मालिक कभी साथ नहीं छोड़ता। ਬਾਬਾ ਜੀ ਮੇਰੀ ਬੇਨਤੀ ਹੈ, ਮੇਰੇ ਮੰਮਾ ਘਰ ਵਿੱਚ ਮੇਰੀ ਦਾਦੀ ਦੀ ਕਾਫੀ ਏਜ ਆ, ਪਿਛਲੇ 10-11 ਸਾਲ ਤੋਂ ਪਏ ਆ, ਉਹਨਾਂ ਦੀ ਸੇਵਾ 'ਚ ਲੱਗੇ ਰਹਿੰਦੇ ਆ। ਤੇ ਅਸੀਂ ਉਹਨਾਂ ਨੂੰ ਕਾਫੀ ਵਾਰ ਕਹਿੰਦੇ ਵੀ ਸਾਡੇ ਨਾਲ ਬਾਹਰ ਅੰਦਰ ਜਾਇਆ ਕਰੋ, ਵੀ ਅਸੀਂ ਵੀ ਘੁੰਮਦੇ ਫਿਰਦੇ ਹਾਂ, ਤੁਸੀਂ ਸਾਡੇ ਨਾਲ ਜਾਇਆ ਕਰੋ। ਪਰ ਉਹ ਕਹਿੰਦੇ ਵੀ ਮੈਨੂੰ ਬਾਬਾ ਜੀ ਨੇ ਇਹੀ ਸੇਵਾ ਦਿੱਤੀ ਹੈ, ਕਿਉਂਕਿ ਘਰ 'ਚ ਕਦੇ ਮਾਹੌਲ ਇੱਦਾਂ ਦਾ ਰਿਹਾ ਕਿ ਵੀ ਉਹ ਛੋਟਿਆਂ ਦੀਆਂ ਗੱਲਾਂ ਵੀ ਸਹਿਣ ਕਰਕੇ ਉਹਨਾਂ ਨੇ ਆਪਣੇ ਅੰਦਰੋਂ ਆਪਣੇ ਆਪ ਨੂੰ ਮਾਰ ਲਿਆ। ਤੇ ਜਦੋਂ ਅਸੀਂ ਕਹਿੰਦੇ ਵੀ ਅਸੀਂ ਵੀ ਚੱਲੇ ਹਾਂ, ਤੁਸੀਂ ਵੀ ਸਾਡੇ ਨਾਲ ਜਾਇਆ ਕਰੋ, ਕਿ ਵੀ ਕਿਤੇ ਖੁਸ਼ੀ ਦੇ ਪ੍ਰੋਗਰਾਮ 'ਚ ਕਿਤੇ ਜਾਇਆ ਕਰੋ ਤੁਸੀਂ, ਤੇ ਉਹ ਕਹਿਣਗੇ ਨਹੀਂ ਮੇਰੀ ਇਹੀ ਸੇਵਾ ਬਾਬਾ ਜੀ ਨੇ ਲਾਈ ਹੈ ਤੇ ਮੈਂ ਇੱਥੇ ਹੀ ਰਹਿਣਾ। ਜੇ ਬਾਬਾ ਜੀ ਤੁਸੀਂ ਉਹਨਾਂ ਨੂੰ ਕਹੋਗੇ ਤੁਹਾਡੀ ਜ਼ਰੂਰ ਮੰਨਣਗੇ। ਬੇਟਾ ਆਪਣੇ ਵਾਸਤੇ ਤਾਂ ਸਾਰੇ ਹੀ ਸੋਚਦੇ ਆ, ਬਰਕਤ ਉਹਨਾਂ ਦੀ ਹੈ ਜੋ ਦੂਜਿਆਂ ਵਾਸਤੇ ਸੋਚਦੇ ਆ। ਬੱਚਾ ਜਦੋਂ ਛੋਟਾ ਹੁੰਦਾ ਹੈ ਉਦੋਂ ਮਾਂ-ਬਾਪ ਸਾਥ ਨਿਭਾਉਂਦੇ ਆ ਕਿ ਨਹੀਂ ਨਿਭਾਉਂਦੇ। ਉਸੇ ਤਰ੍ਹਾਂ ਬੇਟਾ ਜਦੋਂ ਕੋਈ ਇਨਸਾਨ ਬਜ਼ੁਰਗ ਹੋ ਜਾਂਦਾ ਉਹ ਵੀ ਬੱਚੇ ਵਰਗਾ ਬਣ ਜਾਂਦਾ ਹੈ, ਉਹਨੂੰ ਵੀ ਸਹਾਰੇ ਦੀ ਲੋੜ ਹੈ। ਸੋ ਇਸ ਕਰਕੇ ਬੇਟਾ ਇਹ ਜਿਹੜੀ ਸੇਵਾ ਹੈਗੀ ਹੈ ਇਹ ਤਾਂ ਬੜੀ ਬਰਕਤ ਪਾਊਗੀ। ਅਸੀਂ ਬਾਬਾ ਜੀ ਕਹਿੰਦੇ ਵੀ ਅਸੀਂ ਵਾਰੀ ਸਿਰ ਭੈਣ ਭਰਾਵਾਂ ਮਤਲਬ ਅਸੀਂ ਸਾਰੇ ਰਲ ਕੇ ਟਾਈਮ ਦੇਵਾਂਗੇ, ਤੁਸੀਂ ਜਾਓ। ਪਰ ਉਹ ਸਾਨੂੰ ਪਤਾ ਵੀ ਤੁਹਾਡੇ ਕਹਿਣ ਨਾਲ ਤਾਂ ਬਿਲਕੁਲ ਹੀ ਹੋ ਜਾਊ, ਅਸੀਂ ਪੂਰੀ ਬੈਠ ਸਕਦੇ ਉਹਨਾਂ ਲਈ। ਨਹੀਂ ਸਾਡਾ ਵੀ- ਬੇਟਾ ਹਰੇਕ ਦੀ ਆਪਣੀ ਆਪਣੀ ਸੇਵਾ ਹੁੰਦੀ ਹੈ, ਜੋ ਸੇਵਾ ਉਹ ਕਰ ਸਕਦੇ ਆ ਬੱਚੇ ਅੱਗੇ ਜਾ ਕੇ ਨਹੀਂ ਕਰ ਸਕਦੇ, ਉਹਨਾਂ ਨੂੰ ਵੀ ਅਹਿਸਾਸ ਹੈ। ਸੋ ਇਸ ਕਰਕੇ ਜੋ ਕਰ ਰਹੇ ਆ ਠੀਕ ਕਰ ਰਹੇ। ਬਾਬਾ ਜੀ ਤੁਸੀਂ ਸਭ ਕੁਝ ਜਾਣਦੇ ਹੋ, ਬਹੁਤ ਦੁਖੀ ਆ ਬਾਬਾ ਜੀ, ਹੁਣ ਦੁੱਖ ਬਰਦਾਸ਼ਤ ਨਹੀਂ ਹੁੰਦੇ, ਬਹੁਤ ਟੈਨਸ਼ਨ ਵੀ ਲੈ ਲੈਂਦੀ ਹਾਂ ਜਲਦੀ ਬਾਬਾ ਜੀ, ਮੈਂ ਬਹੁਤ ਕਮਜ਼ੋਰ ਆ, ਤੁਸੀਂ ਮੇਰਾ ਹਮੇਸ਼ਾ ਸਾਥ ਦਿਓ ਬਾਬਾ ਜੀ। ਬੇਟਾ ਆਪਾਂ ਕਮਜ਼ੋਰ ਜਾਂ ਤਕੜੇ ਉਨਾ ਹੀ ਹੈ ਜਿੰਨਾ ਮਾਲਕ ਚਾਹੁੰਦਾ ਹੈ। ਸੋ ਜ਼ਿੰਦਗੀ 'ਚ ਮੈਂ ਬੇਨਤੀ ਕੀਤੀ ਕਈ ਚੀਜ਼ਾਂ ਆਪਾਂ ਬਦਲ ਸਕਦੇ ਹਾਂ, ਕਈ ਚੀਜ਼ਾਂ ਨਹੀਂ ਬਦਲ ਸਕਦੇ, ਔਰ ਜਿਹੜੀਆਂ ਚੀਜ਼ਾਂ ਆਪਾਂ ਬਦਲ ਨਹੀਂ ਸਕਦੇ ਬਿਹਤਰ ਇਹੀ ਹੈ ਕਿ ਆਪਾਂ ਉਹਦਾ ਨਾਮ ਲੈ ਕੇ ਅੱਗੇ ਵਧੀਏ। ਬੇਟਾ ਘਬਰਾਣਾ ਨਹੀਂਗਾ, ਕਿਉਂਕਿ ਕਰਮਾਂ ਤੋਂ ਆਪਾਂ ਕੋਈ ਵੀ ਭੱਜ ਨਹੀਂ ਸਕਦਾ। ਬੇਟਾ ਹਿੰਮਤ ਰੱਖਾਂਗੇ, ਉਹਦੇ ਭਾਣੇ 'ਚ ਰਵਾਂਗੇ, ਉਹ ਆਪਣੇ ਆਪ ਬਖਸ਼ਿਸ਼ ਕਰੂਗਾ। ਮੁਰਸ਼ਦ ਮੇਰਾ ਕੁਛ ਨਹੀਂ ਹੈ ਕਿ ਇੱਕ ਸ਼ਿਸ਼ ਵਿੱਚ ਪਰਮਾਰਥ ਤੇ ਸਵਾਰਥ ਤੇ ਕੀ ਗੁਣ ਹੋਣੇ ਚਾਹੀਦੇ ਨੇ। ਬੇਟਾ ਇਹ ਆਪਣੇ ਵੱਸ ਦੀ ਗੱਲ ਨਹੀਂ ਗੀ, ਆਪਾਂ ਤਾਂ ਉਹਦੇ ਹੁਕਮ ਵਿੱਚ ਰਹਿ ਸਕਦੇ ਹਾਂ। ਜੇ ਆਪਾਂ ਸੋਚੀਏ ਨਾ ਕਿ ਆਪਾਂ ਸ਼ਿਸ਼ ਬਣ ਸਕਦੇ ਹਾਂ ਜਾਂ ਆਪਾਂ ਭਗਤੀ ਨਿਭਾ ਸਕਦੇ ਹਾਂ, ਆਪਣੇ ਵੱਸ ਦੀ ਗੱਲ ਨਹੀਂ ਬੇਟਾ। ਸੋ ਆਪਾਂ ਤਾਂ ਉਹਦੇ ਹੁਕਮ ਵਿੱਚ ਰਹਿ ਕੇ ਚੱਲਣਾ ਹੈ ਅੱਗੇ। ਬਾਬਾ ਜੀ ਮੇਰਾ ਕੁਐਸਚਨ ਇਹ ਹੈ ਕਿ ਜਿੱਦਾਂ ਮੈਂ ਕੁਝ ਵੀ ਕਰਨਾ ਚਾਹੁੰਦੀ ਹਾਂ, ਜਿੱਦਾਂ ਮੇਰਾ ਕੋਈ ਏਮ ਹੈ, ਮੈਂ ਉਹਦੇ ਤੇ ਫੋਕਸ ਕਰਨਾ ਚਾਹੁੰਦੀ ਹਾਂ, ਤਾਂ ਥੋੜੇ ਟਾਈਮ ਬਾਅਦ ਮੇਰਾ ਉਹ ਫੋਕਸ ਹਟ ਜਾਂਦਾ ਉਹਦੇ ਤੇ, ਪਤਾ ਨਹੀਂ ਮਨ ਕਿਉਂ ਭਟਕ ਜਾਂਦਾ ਹੈ। ਤਾਂ ਮੈਂ ਐਸਾ ਕਿਆ ਕਰਾਂ ਕਿ ਮੇਰਾ ਫੋਕਸ ਬਣਾ ਰਹੇ। ਬੇਟਾ ਉਮਰ ਦਾ ਤਕਾਜ਼ਾ ਹੁੰਦਾ ਹੈ, ਇਸ ਉਮਰ ਵਿੱਚ ਜਵਾਨੀ ਵਿੱਚ ਮਨ ਇੰਨਾ ਚੰਚਲ ਹੁੰਦਾ ਹੈ ਕਿ ਹਰ ਵਕਤ ਕੋਈ ਨਾ ਕੋਈ ਮੰਗ, ਹਰ ਵਕਤ ਕੋਈ ਨਾ ਕੋਈ ਚਾਹਤ, ਉਹ ਭਾਵੇਂ ਪੂਰੀ ਵੀ ਨਾ ਹੋਵੇ, ਮਨ ਪਹਿਲਾਂ ਹੀ ਦੂਜੇ ਤੇ ਭੱਜਣਾ ਸ਼ੁਰੂ ਕਰ ਦਿੰਦਾ ਹੈ। ਸੋ ਘਬਰਾਣਾ ਨਹੀਂ, ਆਪਾਂ ਲਕਸ਼ ਨੂੰ ਅੱਗੇ ਰੱਖ ਕੇ ਆਪਣੇ ਵੱਲੋਂ ਮਿਹਨਤ ਕਰਦੇ ਜਾਈਏ। ਆਹਿਸਤਾ ਆਹਿਸਤਾ ਜਿਵੇਂ ਜਿਵੇਂ ਜ਼ਿੰਮੇਵਾਰੀਆਂ ਪੈਣਗੇ अपने आप मन भी शांत होगा। राधा स्वामी बाबा जी अगर सब कुछ ही किस्मत में लिखा है तो मैं दुआ क्यों मांगती हूँ? अपने मन की शांति के लिए बेटा। आप क्या मालिक को याद करा रही हैं? क्या वो भूल गया है? अगर वो देने की ताकत रखता है तो क्या जानने की ताकत नहीं रखता? ये तो अपनी मन की तसल्ली के लिए हम अरदास या दुआ उसके सामने करते हैं, मगर मालिक तो जान ही जान है। ਆਪਾਂ ਨੂੰ ਕਿਉਂ ਲੱਗਦਾ ਹੈ ਕਿ
ਪਰਮਾਤਮਾ ਆਪਣੇ ਅੰਦਰ ਨਹੀਂ, ਆਪਾਂ ਬਾਹਰ ਉਹਨੂੰ ਲੱਭਦੇ ਫਿਰਦੇ ਹਾਂ। ਦੇਖੋ ਬੇਟਾ, ਬਾਣੀ ਚ ਆਪਨੇ ਕਿਹਾ ਸੀ ਸਭ ਕਿਛ ਘਰ ਮੇ ਬਾਹਰ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਹੁਣ ਮਾਲਿਕ ਨੇ ਆਪਣੇ ਆਪ ਨੂੰ ਤਾਂ ਇੰਨਾ ਨਜ਼ਦੀਕ ਰੱਖਿਆ ਹੋਇਆ, ਉਹ ਸ਼ਾਹ ਅਸਾਂ ਤੋਂ ਵੱਖ ਨਹੀਂ, ਬਿਨ ਸ਼ਾਹ ਦੇ ਦੂਜਾ ਕੱਖ ਨਹੀਂ, ਪਰ ਵੇਖਣ ਵਾਲੀ ਅੱਖ ਨਹੀਂ। ਸੋ ਦੂਰੀ ਤਾਂ ਆਪਾਂ ਬਣਾਈ ਹੋਈ ਹੈ ਬੇਟਾ, ਮਾਲਿਕ ਨੇ ਤਾਂ ਨਹੀਂ ਬਣਾਈ। ਅਸੀਂ ਸੋਚਦੇ ਹਾਂ ਕਿ ਮਾਲਿਕ ਸਾਨੂੰ ਕਿਸੇ ਚਾਰ ਦੀਵਾਰੀ ਵਿੱਚ ਲੱਭੂਗਾ। ਕਿ ਮਾਲਿਕ ਦੀ ਹਸਤੀ ਇਹੋ ਜਿਹੀ ਹੈ ਕਿ ਚਾਰ ਦੀਵਾਰੀ 'ਚ ਆਪਾਂ ਬੰਦ ਕਰਕੇ ਰੱਖ ਲਈ। ਇੱਕ ਪਾਸੇ ਆਪਾਂ ਕਹਿੰਦੇ ਹਾਂ ਸਰਬ ਵਿਆਪੀ ਹੈ, ਤਿਣਕੇ ਵਿੱਚ ਵਸਦਾ ਹੈ, ਦੂਜੇ ਪਾਸੇ ਅਸੀਂ ਚਾਰ ਦੀਵਾਰੀਆਂ 'ਚ ਉਹਨੂੰ ਬੰਦ ਕਰਕੇ ਰੱਖ ਲਿਆ। राजस्वामी बाबा जी, मेरा प्रश्न है कि किसी भी व्यक्ति नामदान कब ले, जब वो सेल्फ रियलाइज होकर, नहीं तो कभी सर्टेन डिस्क्राइब्ड एज में लिए क्या? नहीं बेटा, अगर सेल्फ रियलाइजेशन होगी फिर तो नामदान की ज़रूरत ही नहीं है बेटा। नहीं, सेल्फ रियलाइज ये मतलब है कि अभी हम अच्छे से सेवा भी कर रहे हैं और कनेक्ट भी हो रहे कि जी हम इसी रास्ते पे रहना चाहते हैं, कि तब लिए, नहीं तो सर्टेन एज है, लड़कियों को 25 एज लेना चाहिए, तब लूँ? नहीं, अब लड़कियों के लिए सब एक उम्र कर दी मैंने। नहीं बेटा देखो, जब जैसे जैसे इंसान बड़ा होता है, पहले तो मन में होता कि अच्छा स्कूल हो, अच्छा कॉलेज हो, अच्छी नौकरी मिल जाए, मगर कहीं ना कहीं उसको एहसास होता है ज़िंदगी सिर्फ इन चीज़ों में नहीं फंसी हुई, और जो भी वो चाहता है असल में तो उसको मन की शांति चाहिए ना। तो मन की शांति ना तो पैसे से आएगी ना ओहदों से आएगी, तब वो फिर परमार्थ की तरफ मुड़ता है कि कैसे अंदर से खोज करनी है और कैसे अपने मन को काबू करना है। जी बाबा जी। राधा स्वामी बाबा जी, मैं हमेशा आपकी फ़ोटो के सामने रोज़ यही बोलती हूँ और आज आपके सामने ये बोलने का मौका मिल रहा है। मेरे मालिक, मुझे नहीं पता मैं आपसे क्या मांगूँ, क्या सही है, क्या गलत है। बस इतनी हिम्मत और बुद्धि बख्शना कि जो भी आप दो या जहाँ और जैसे भी आप रखो, मैं आपकी रज़ा में रहूँ, आपके पास रहूँ और सेवा करती रहूँ। बेटा, इंसान को अपनी खुद जिम्मेवारी उठानी है। हम सोचते हैं ये चीज़ें मांगने से मिलेंगी, मांगने से कुछ नहीं मिलेगा बेटा। जब तक हम अपनी करनी सही नहीं रखेंगे, उसके हुक्म उसकी रज़ा में नहीं रहेंगे। ये सब चीज़ें कहने के लिए अच्छी लगती हैं, मगर मिलेगा तो अपनी करनी का मिलेगा बेटा। ਬਾਬਾ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਦੁਨਿਆਵੀ ਚੀਜ਼ਾਂ ਦੇ ਵਿੱਚ ਕੁਝ ਵੀ ਨਹੀਂ ਰੱਖਿਆ ਹੋਇਆ, ਫਿਰ ਵੀ ਅਸੀਂ ਆਪਣੇ ਮਨ ਨੂੰ ਕਿਉਂ ਨਹੀਂ ਕਾਬੂ ਦੇ ਵਿੱਚ ਕਰ ਪਾਉਂਦੇ ਹੈਗੇ? ਕਿਉਂ ਆਪਾਂ ਦੁਨਿਆਵੀ ਚੀਜ਼ਾਂ ਦੇ ਵਿੱਚ ਇੰਨਾ ਆਪਣੇ ਦਿਮਾਗ ਨੂੰ ਉਹ ਪਾਇਆ ਹੋਇਆ ਕਿ ਆਪਾਂ ਉਹਨੂੰ ਕੰਟਰੋਲ ਹੀ ਨਹੀਂ ਕਰ ਪਾ ਰਹੇ ਹੈਗੇ ਆ? ਉਹ ਸਾਡੇ ਤੇ ਇੰਨਾ ਹਾਵੀ ਕਿਉਂ ਹੋਇਆ? ਕਿਉਂਕਿ ਆਪਾਂ ਭਰਮਾਂ ਵਿੱਚ ਬੈਠੇ ਹਾਂ ਬੇਟਾ। ਰੂਹਾਨੀਅਤ ਦਾ ਮਤਲਬ ਹੈ ਸੱਚ ਦੀ ਤਲਾਸ਼। ਭਰਮਾਂ ਵਿੱਚ ਤਾਂ ਇਨਸਾਨ ਸਗੋਂ ਆਪਣਾ ਬੋਝ ਵਧਾਈ ਜਾਂਦਾ। ਇਹ ਚੀਜ਼ਾਂ ਮੰਗ ਕੇ ਜ਼ਿੰਦਗੀ 'ਚ ਕੋਈ ਚੀਜ਼ ਮੁਫਤ ਤਾਂ ਮਿਲਦੀ ਨਹੀਂ ਬੇਟਾ, ਹਿਸਾਬ ਕਿਤਾਬ ਦੇਣਾ ਪਊਗਾ। ਤੇ ਜਿਹੜੀ ਚੀਜ਼ ਨੇ ਅਸੀਂ ਮੰਗਦੇ ਹਾਂ ਔਰ ਬਾਅਦ ਵਿੱਚ ਉਹਦਾ ਹਿਸਾਬ ਕਿਤਾਬ ਦੇਣੇ ਪਏ ਤਾਂ ਸਾਨੂੰ ਸਹੀ ਕੌਣ ਕਹੂਗਾ ਬੇਟਾ? Baba ji, what is a mental block and how does it occur? You see, the mind is very influenceable. So it influences, it sort of picks up. They become the sum total of the way we think. So rather than using our sense of discrimination, we get bound by the influences of the mind. And those influences, when they are deeply ingrained, they create a mental block. So rather than going logically because of the vivek or sense of discrimination, we are overpowered by that influence of the mind. Radha Swami ji, I was just wondering, what is the true self? Well, that's something we need to acknowledge and we need to find out for ourselves. So at this time,
we are looking at the physical as somebody asks you, who are you? You'll tell your name, your identity, your parents, and all that, because you're looking at the physical aspect. Now, physical is limited. So, the physical has been given to us so that we can access the spiritual. This is the platform. The spiritual is unlimited. And when you access the spiritual, so this is the realization. Spirituality is actually a realization. There's nothing you need to do. You just need to realize. He's already given it to you. So once you access the spiritual, that is unlimited, and then you realize your true self. You go beyond the physical into the spiritual. And then we realize that we are not just the body. Because I get confused about when we say the true self. It's like duality. That's the soul. Yeah. So, but when we're born, yeah, it's just the truth, and the self isn't developed yet. No, in this world there is no truth. Once you are born, then you have become part of the Maya, the materialistic world. Right. And in the materialistic world, you spend most of your time trying to create your own identity as separate from everything else. But like I said, you use this as a platform to access the spiritual. So at a lower level of consciousness, we see ourselves as distinct, as separated. But as we take the consciousness upwards, the realization comes in there is only one. The sun can exist without the ray of light. The ray of light cannot exist without the sun. Yeah. So in the 6 scriptures, they say, Atam me Ram, Ram me Atam, Chinas Gur Vichara. In the soul is the Lord, and the Lord is in the soul, but few have been able to realize it. So this is basically a realization. We try and do so many things, and we think we have to go to some holy place and all that. It's just a realization for what He has already given you. I'm initiated, but my children are not. Mm-hmm. This time last year, my 17-year-old son commits suicide. My heart has been ripped out, and I'm left navigating these uncharted waters. Now, when I meditate, I do not feel that disconnect. But I agree that the worst thing that can happen to any mother is the loss of a child. It is the worst suffering or pain or whatever you may call it. But then again, at the same time, what is the choice that we have? When an incident takes place, you can learn from it and move on. Or you just get stuck there, create a weight on yourself, and you get bogged down by that all your life. So we have to move on. What has happened, we can't change that. So we have to focus not on the problem, but on the solution. Pain and suffering is there in this world. Ups and downs will be there. I mean, it's like the weather. It'll be hot, it'll be cold, it'll be rainy, it'll be cloudy. Now, can you change that? So you can adjust yourself. When it is cold, you wear extra clothing. When it is warm, you sit under the fan. So you can't change the circumstances, but you can protect yourself. Hazur used to say that you cannot take out the thorns from this creation, but if you wear strong shoes, they won't pinch you. So it's the attitude. If we have a positive attitude, we will accept. But our problem is that we have a tendency to hold on to all this, including the negativity. So it's not that the negativity is bearing us down, we are holding on to the negativity. We have to learn to let go. मेरा क्वेश्चन ये है कि
जैसे कहते हैं कि अगर आपने एम सेट कर लिया है ना, तो उसके लिए पूरी कोशिश करनी है कि वो एम को हासिल कर सके। और अगर वो किस्मत में नहीं है तो कुछ ऐसा होगा कि वो नहीं मिलेगा। अगर जैसे कहो कि किसी ने अपने करियर के लिए सेट कर लिया, आपको बेटा, आपको क्या मालूम है कि आपकी किस्मत में क्या लिखा है? पर अब अगर मेरा एम है कि ये सारे मुक्ति हासिल कर लें, तो मेरे चाहने से तो नहीं होगा जब तक ये खुद मेहनत नहीं करेंगे। हर एक कोई भजन सिमरन करेगा, अपनी जिंदगी को संवारेगा, तभी तो मुक्ति मिलेगी ना। अब हम चाहे जो मर्जी एम अपना बनाएं, मगर ये जरूरी तो नहीं है कि सारी दुनिया भी वही सोचती है। हमने अपनी तरफ से मेहनत करनी है। जो नतीजा है वो तो हमारे हाथ में नहीं है। अगर नतीजा इंसान के हाथ में होता तो यहाँ तो तबाही मच जाती, क्योंकि हर एक इंसान अलग अलग तरह से सोचता है। सो फोकस ऑन द एफर्ट। हम हर वक्त यही देखते हैं, नतीजा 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 तो है ही नहीं हमारे हाथ में। सो जो चीज हमारे हाथ में है उसके ऊपर अगर हम फोकस करेंगे तो अपने आप अंदर से तसल्ली होगी कि मैंने अपनी जिम्मेवारी निभाई है। Rajan Babaji, I have got young children, like a daughter 18 and son 23, and at present they are taking like important decisions of their life, and they do discuss with me, and at times means I just have to accept like what they are thinking based on their experience till date, that what they are taking the decision, I am with them. Is there anything I can do differently? Because once the children go beyond their teens, then treat them like friends. Okay. Don't be patronizing. Because you try and put your foot down, they'll react. Treat them like friends. With a friend, you discuss. You see the pros and cons and let them make their decision. That way, they will always come to you. But if you be patronizing, they will react and go away from you. Okay. Just be like a friend. Okay. Put the thing, say decision is yours, but let me give you the pros and cons of this. And another thing is like I lost my wife 2 years ago, and children, whenever they come home, they still look for their mom, and means whenever they come, they cry a bit, and then they get back into the life and all they enjoy. Is there anything I can do to reduce that pain? Everybody has to learn to adjust himself or herself. I don't think so we can sort of make adjustments for others. You just be supportive. Create a positive atmosphere in the house and be supportive.